लोकसभा चुनाव से मात्र कुछ दिन पहले भूतपूर्व मुख्यमंत्री बयंत सिंह के कत्ल मामले में सजा काट रहे भाई बलवंत सिंह राजोआना ने पटियाला केंद्रीय जेल में उनसे मिलने गई अपनी बहन कमलजीत कौर के हाथ पत्र भेजकर सिख जगत से इन चुनावों में शिरोमणि अकाली दल भारतीय जनता पार्टी को समर्थन देने की अपील की है। कमलजीत कौर के मुताबिक वो अपने भाई राजोआना से पटियाला केंद्रीय जेल में मिलने गई थी, जहां उन्होंने ये पत्र दिया। पत्र में राजोआना ने लिखा है कि मोदी सरकार ने 1984 के सिख दंगा मामले में सिखों को इंसाफ दिलाया और श्री करतारपुर साहिब कॉरिडोर को लेकर सिखों की लंबी मांग को पूरा किया। उन्होंने हिंदू सिख एकता के लिए कांग्रेस के खिलाफ अकाली भाजपा गठबंधन को वोट देने की सिखों से अपील की। भूतपूर्व मुख्यमंत्री बेअंत सिंह के पुत्र और लुधियाना से सांसद रवनीत सिंह बिट्टू ने कहा कि उनके परिवार ने पंजाब में अमन और शांति के लिए बलिदान दिया है और वह भी किसी तरह का बलिदान देने के लिए तैयार हैं। बेगुनाह लोगों के कातिलों की ऐसी अपील से लोगों को कोई फर्क नहीं पड़ने वाला, यह पंजाब का माहौल खराब करने की साजिशें हैं। इस दौरान उन्होंने ISI का एजेंट बताते हुए कहा कि इस संबंध में पंजाब के DGP व दिल्ली में भी बात की जाएगी। एक ओंकार सत्कार जो खालसा जीओ, वाहिगुरु जी का खालसा, वाहिगुरु जी की फतेह। सब तो पहला मैं समुचे खालसा पंथ की चढ़ती कला और इस धरती से वसदे सब धर्मां वर्गां के लोगों की चढ़ती कला और तंदुरुस्ती लिए उस अकाल पुरख वाहिगुरु अगे अरदास करता हाँ। खालसा जी, अज मैं देश में हो रही लोग सभा चोणों के संबंध में आप जी नाल अपने विचार सांझे करने चाहता हाँ। इन्हां लोग सभा चोणों तो बाद दिल्ली विच बनन वाली सरकार दे लई समुचे देश दे लोग अपने अपने नुमाइंदियां नूं चुन के भेजण दे लई वड्डी पद्धर ते मतदान कर रहे हैं। अजिहे विच पंजाब दे हिस्से आईआं 13 लोग सभा सीटां दा महत्व होर भी वध जांदा है। पंजाब विच मुख मुकाबला श्रोमणी अकाली दल अते भारतीय जनता पार्टी गठजोड़ अते कांग्रेस पार्टी दे विचकार ही है। खालसा जी, श्रोमणी अकाली दल अते भाजपा दा गठजोड़ हिंदू सिख एकता दा अते भाईचारक सांझ दा प्रतीक है। श्रोमणी अकाली दल ने देश दे लई अते पंजाब दे हितां लई हमेशा ही बड़े संघर्ष अते बड़ियां कुरबानियां कीतियां हन। भाजपा की दिल्ली सरकार ने 34 सालों तो दंत नौंदे फिरदे नवंबर 1984 के कातलों विचों कुछ कातलों सज्जन कुमार वर्गे बड़े मगरमच्छा गिच्ची तो फड़ के जेल भेज के जिथे पीड़ित परिवारों इंसाफ देने की कोशिश की है, उत्थे इस कतलेआम नाल जख्मी हुई सिख भावनावां ते मलम लगाउण दा काम भी किया है। इस तों इलावा पाकिस्तान नाल तलखी भरे संबंधों के बावजूद श्री करतारपुर साहब जी के दर्शनों लई लांघा खोलण की कोशिश करके करोड़ों सिखां दीआं भावनावां का सन्मान किया है। इन्हां दोनों कामों विच भाजपा वालों सिख जगत लई अपनाई गई पहुँच स्वागत योग है। खालसा जी, दूजे पासे ओह कांग्रेस पार्टी है जिहड़ी हमेशा ही हिंदुआं ते सिखां विच नफरत फैला अपने राजनीतिक हितां दी पूर्ति करदी रही है। 80 दे दहाके विच इस कांग्रेस पार्टी ने इंदिरा गांधी दी अगवाई दे विच सिर्फ ते सिर्फ दिल्ली दी सत्ता ते काबज होण लई इक सोची समझी साजिश दे तहत सदियां तों भरामां वांग वसदे हिंदुआं ते सिखां विच पहलां नफरत फैलाई। इस नफरत दा रास्ती लाहा लैण दे लई पहलां सिख धर्म ते टैंकां ते तोपां नाल हमला करके श्री अकाल तख्त साहिब जी नूं ढेरी कीता, हजारा निर्दोष श्रद्धालुओं का कतलेआम करके करोड़ों सिखों दावनावान लहू लहान किया, फिर दिल्ली दिया गलिया विच हजारा ही निर्दोष सिखों का कतलेआम किया, सिखों दियां भैनों की बेपत्ती करके उन्होंने खो खो के मारिया। अजिहा जुल्म करने वाले सज्जन कुमार वर्गे जालमान दरिंदियां चौधियां नवाजिया अपने सिर का ताज बनाया, पंजाब की पवित्र धरती को हजारा निर्दोष लोगों के खून रंगिया, देशभक्त कौम को देशद्रोही बनाने दे साबित करने के नापाक जतन किए। अजिही जालम और कातल कांग्रेस पार्टी को कदे भी कोई गैरतमंद सिख वोट नहीं पा सकता। इस कांग्रेस पार्टी को वोट पाना, इस कांग्रेस पार्टी का पंजाब की धरती तो जितना सचमुच इस गुरुआ पीर की पवित्र धरती का, इस धरती से बसते गैरतमंद पंजाबियों का अपमान है। खालसा जी, सानू अखौती पंथक संघर्षी ते खालिस्तानी मखौटे विच इन्हां कांगसी हुकमरानां दे पाले हुए करिंदियां तों भी सचेत रहना चाहीदा है। ये लोग भी हमेशा हिंदू सिखां विच नफरत फैलाउण अते सिखां दा दूसरे धर्मां वर्गां दे लोकां नाल टकराव करवाउण लई जतनशील रहिंदे हन। अजिहा करके लोग इस कातल कांग्रेस पार्टी लई माहौल तैयार करदे हन अते कांग्रेस पार्टी दी जित लई राह पद्धरा करदे हन। इन्हां लोकां दा सारा संघर्ष अते कूड़ प्रचार श्रोमणी अकाली दल अते भाजपा दे खिलाफ ही हुंदा है। पंजाब ते देश भी सिख धर्म ते हमला करन वाली ते हजारां ही निर्दोष सिखां दी कातल कांग्रेस पार्टी दी सरकार बनन नाल इन्हां दा खालिस्तान बन जांदा है। कांग्रेस पार्टी दे कूड़ प्रचार दा विधानसभा दा सैशन इन्हां नूं खालसा दरबार लगदा है।
ਸਿੱਖੀ ਤੇ ਸੰਘਰਸ਼ੀ ਮਖੌਟੇ ਵਿੱਚ ਵਿਚਰਦੇ ਵੱਡੀਆਂ ਵੱਡੀਆਂ ਪੱਗਾਂ ਬੰਨੀ ਫਿਰਦੇ ਨਾ ਕਿਰਤਕਣ ਲੋਕਾਂ ਤੋਂ ਅਤੇ ਇਹਨਾਂ ਦੇ ਕੂੜ ਪ੍ਰਚਾਰ ਤੋਂ ਸੁਚੇਤ ਹੋ ਕੇ ਸਾਨੂੰ ਸਾਰਿਆਂ ਨੂੰ ਆਪਣੀ ਵੋਟ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਖਾਲਸਾ ਜੀ, ਮੇਰੀ ਸਮੁੱਚੇ ਖਾਲਸਾ ਪੰਥ ਨੂੰ ਅਤੇ ਇਸ ਧਰਤੀ 'ਤੇ ਵੱਸਦੇ ਸਭ ਧਰਮਾਂ ਵਰਗਾਂ ਦੇ ਲੋਕਾਂ ਨੂੰ ਅਪੀਲ ਹੈ ਕਿ ਪੰਜਾਬ ਦੀ ਤਰੱਕੀ ਲਈ, ਭਾਈਚਾਰਕ ਸਾਂਝ ਲਈ ਅਤੇ ਅਮਨ ਸ਼ਾਂਤੀ ਲਈ ਆਪਣੀ ਇੱਕ ਕੀਮਤੀ ਵੋਟ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਗਠਜੋੜ ਦੇ ਉਮੀਦਵਾਰਾਂ ਨੂੰ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਇਆ ਜਾਵੇ। ਬੰਦ ਕਮਰੇ ਵਿੱਚ ਵੋਟ ਪਾਉਣ ਦੇ ਮਿਲੇ ਅਧਿਕਾਰ ਨੂੰ ਇੱਕ ਹਥਿਆਰ ਬਣਾ ਕੇ ਪੰਜਾਬ ਦੀ ਪਵਿੱਤਰ ਧਰਤੀ ਨੂੰ ਨਿਰਦੋਸ਼ ਲੋਕਾਂ ਦੇ ਖੂਨ ਨਾਲ ਰੰਗਣ ਵਾਲੀ ਅਤੇ ਝੂਠੇ ਵਾਅਦੇ ਕਰਕੇ ਪੰਜਾਬ ਦੇ ਲੋਕਾਂ ਨੂੰ ਧੋਖਾ ਦੇਣ ਵਾਲੀ ਕਾਂਗਰਸ ਪਾਰਟੀ ਨੂੰ ਸਬਕ ਸਿਖਾਇਆ ਜਾਵੇ। ਆਪਣੀ ਇੱਕ ਹੀ ਕੀਮਤੀ ਵੋਟ ਅਕਾਲੀ ਭਾਜਪਾ ਗਠਜੋੜ ਦੇ ਉਮੀਦਵਾਰਾਂ ਨੂੰ ਪਾਈ ਜਾਵੇ। ਇਸ ਦੇ ਵਿੱਚ ਹੀ ਪੰਜਾਬ ਅਤੇ ਪੰਜਾਬੀਆਂ ਦਾ ਭਲਾ ਹੈ। ਖਾਲਸਾ ਪੰਥ ਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਦੇਖਣ ਦਾ ਚਾਹਵਾਨ ਤੁਹਾਡਾ ਆਪਣਾ ਬਲਵੰਤ ਸਿੰਘ ਰਾਜੋਆਣਾ, ਕੇਂਦਰੀ ਜੇਲ੍ਹ ਪਟਿਆਲਾ, ਪੰਜਾਬ। ਅੱਛਾ, ਇਸ ਦੇ ਵਿੱਚ ਪ੍ਰਧਾਨ ਮੰਤਰੀ ਦੀ ਜਿਹੜਾ ਬੀਜੇਪੀ ਹੈ, ਜਿਹੜਾ ਪਿਛਲੇ ਦਿਨੀ ਸਿੱਖ ਕਤਲੇਆਮ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਦਿੱਤੀ ਗਈ ਹੈ, ਹਾਂਜੀ, ਉਹਨਾਂ ਨੂੰ ਮਤਲਬ ਖਾਸ ਕਰ ਉਹ ਉਸ ਚੀਜ਼ ਨੂੰ ਵੀ ਲੈ ਕੇ ਸਮਰਥਨ ਕਰ ਰਹੇ? ਹਾਂਜੀ ਬਿਲਕੁਲ ਵੀਰ ਜੀ, ਦਾ ਇਹ ਸੋਚ ਹੈ ਕਿ ਸੱਜਣ ਕੁਮਾਰ ਨੂੰ ਸਜ਼ਾ ਦੇਣਾ 34 ਸਾਲਾਂ ਦੇ ਬਾਅਦ ਬਹੁਤ ਵੱਡੀ ਗੱਲ ਹੈ। ਕਿੰਨੇ ਵਜੇ ਚਿੱਠੀ ਮਿਲੀ ਤੁਹਾਨੂੰ, ਕਿੰਨੇ ਵਜੇ ਗਏ ਸੀ ਕੇਂਦਰੀ? ਅਸੀਂ ਤਕਰੀਬਨ 12:30 ਸਾਡੀ ਮੁਲਾਕਾਤ ਸ਼ੁਰੂ ਹੋ ਗਈ ਸੀ, 12:30 ਤੋਂ 1:15 ਤੱਕ ਅਸੀਂ ਮੁਲਾਕਾਤ ਕੀਤੀ, ਉਦੋਂ ਵੀਰ ਜੀ ਨੇ ਚਿੱਠੀ ਦਿੱਤੀ ਜੀ। ਚਿੱਠੀ ਸਾਰੀ ਪੜ੍ਹੀ ਹੈ, ਇਹਦੇ 'ਚ ਕੁਛ ਵੀ ਐਸਾ ਨਹੀਂ ਹੈਗਾ। ਸਾਰੇ ਸੀਟਾਂ 'ਤੇ ਅਪੀਲ ਕੀਤੀ ਗਈ ਹੈ? ਬਿਲਕੁਲ, 13 ਸੀਟਾਂ 'ਤੇ ਵੀਰ ਜੀ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਨੂੰ ਜਿਤਾਉਣ ਦੇ ਲਈ ਅਪੀਲ ਕੀਤੀ ਹੈ। ਜਿੱਥੇ ਵੀ ਸਿੱਖ ਵੱਸਦੇ ਆ ਸਭ ਨੂੰ ਕੀਤੀ ਗਈ ਆ। ਲਗਾਤਾਰ ਰੋਜ਼ ਇੱਕ ਵੀਡੀਓ ਆਈ, ਇੱਕ ਸਾਡਾ ਨੌਜਵਾਨਾਂ ਨੇ ਜਿਹੜੇ ਸਟੇਟਮੈਂਟ ਦਿੱਤੀ ਹੈ ਕਿ ਅਕਾਲੀ ਬੀਜੇਪੀ ਨੂੰ ਸਪੋਰਟ ਦਿਓ, ਲੈਟਰ ਲਿਖੀ ਹੈ ਸਿੱਖਾਂ ਨੂੰ। ਮੈਂ ਅੱਜ ਚਿੱਟਾ ਪਾਰੀ, ਮੈਨੂੰ ਦੁੱਖ ਲੱਗਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਨਾ, ਹਮੇਸ਼ਾ ਮੈਂ ਕਹਿਣਾ ਵੀ ਅਸੀਂ ਲੋਕ ਦੇਸ਼ ਨੂੰ ਬਚਾਉਣ ਵਾਲੇ ਹਾਂ, ਪੰਜਾਬ ਨੂੰ ਬਚਾਉਣ ਵਾਲੇ ਹਾਂ। ਸਰਦਾਰ ਬੇਅੰਤ ਸਿੰਘ ਦਾ ਪੁਰਜਾ ਕੱਟਿਆ, ਅੱਜ ਫਿਰ ਉਹਦੀ ਭੈਣ ਅਤੇ ISI ਏਜੰਸੀਆਂ ਪਾਕਿਸਤਾਨ ਨੇ ਅੱਜ ਫਿਰ ਹਮਲਾ ਕੀਤਾ ਅਤੇ ਇਹ ਗੱਲ ਕਹੀ ਆ, ਚਿੱਠੀ ਪਾ ਕੇ ਰਵਨੀਤ ਬਿੱਟੂ ਨੂੰ ਹਰਾਓ। ਅੱਜ ਮੇਰੇ ਨਾਲ ਮੇਰਾ ਆਹ ਲੋਕ ਨੇ ਜਿਹੜੇ ਲੁਧਿਆਣੇ ਦੇ, ਪੰਜਾਬ ਦੇ ਲੋਕ ਨੇ ਸਰਦਾਰ ਬੇਅੰਤ ਸਿੰਘ ਦੇ ਪਰਿਵਾਰ ਨਾਲ। ਮੇਰੇ ਚਾਹੇ ਕਿ ਟੁਕੜੇ ਟੁਕੜੇ ਕਰ ਲੈਣ ਸਰਦਾਰ ਬੇਅੰਤ ਸਿੰਘ ਜੀ ਮਤਲਬ, ਪਰ ਮੈਂ ਅਮਨ ਸ਼ਾਂਤੀ ਦੇ ਰਾਹ 'ਤੇ ਪਿੱਛੇ ਨਹੀਂ ਹਟੂੰਗਾ। ਅਤੇ ਰਾਜੋਆਣਾ, ਚਾਹੇ ਇਹਨਾਂ ਦੀ ਭੈਣ, ਚਾਹੇ ਹੋਰ ਸਾਰੇ ਅੱਤਵਾਦੀ ਜਿੰਨਾ ਮਰਜ਼ੀ ਮੈਨੂੰ ਧਮਕੀਆਂ ਦੇ ਦੇਣ, ਇਹ ਧਮਕੀ ਉਹ ਹੈ ਨਾ ਵੀ ਉਹਨੂੰ ਵੋਟ ਨਾ ਪਾਇਓ, ਵੀ ਇਹ ਆਪਣੇ ਲਾਈਨ ਤੋਂ ਪਿੱਛੇ ਹਟ ਜਾਣ, ਦੇਸ਼ ਭਗਤੀ ਵਾਲੀ ਗੱਲ ਕਰਨ ਨੂੰ ਪਿੱਛੇ ਹਟ ਜਾਣ, ਇਹ ਨਹੀਂ ਹੋਣੀ ਬੇਬੀ। ਜਿੰਨਾ ਮਰਜ਼ੀ ਜ਼ੋਰ ਲਾ ਲਾ, ਹੋਰ ਤਕੜੇ ਹੋ ਕੇ ਉਧਰੂੰਗਾ, ਹੋਰ ਤਕੜੇ ਹੋ ਕੇ ਮੁਕਾਬਲਾ ਕਰੂੰਗਾ, ਅਤੇ ਮੇਰੇ ਨਾਲ ਢਾਲ ਬਣ ਕੇ ਮੇਰੇ ਲੁਧਿਆਣੇ ਅਤੇ ਮੇਰੇ ਪੰਜਾਬ ਦੇ ਲੋਕ ਮੇਰੇ ਮਗਰ ਨੇ, ਤੁਹਾਡੇ ਭਾੜੂ ਦੇ ਟੱਟੂ 2020 ਵਾਲੇ ਅਤੇ ਜਿਹੜੇ ਤੁਹਾਡੇ ISI ਵਾਲੇ ਪਾਕਿਸਤਾਨ ਵਾਲੇ ਜਿਨ੍ਹਾਂ ਨੇ ਪੁਲਵਾਮਾ 'ਚ ਹਮਲਾ ਕੀਤਾ, ਜਿਨ੍ਹਾਂ ਨੇ ਹੋਰ ਹੁਣ ਮੇਰੇ 'ਤੇ ਹਮਲਾ ਕਰਨਾ ਚਾਹੁੰਦੇ ਆ, ਇਲੈਕਸ਼ਨਾਂ ਦਾ ਮੌਕਾ ਹੈ। ਪਰ ਬੀਬੀ ਗੱਲ ਸੁਣ ਲਾ, ਪੰਜਾਬ ਸਰਦਾਰ ਬੇਅੰਤ ਸਿੰਘ ਨੇ ਅਮਨ ਸ਼ਾਂਤੀ ਲਿਆਂਦੀ ਸੀ, ਤੁਸੀਂ 35,000 ਲੋਕਾਂ ਦਾ ਖੂਨ ਦੇ ਧੱਬੇ ਤੁਹਾਡੇ ਚਿਹਰਿਆਂ 'ਤੇ ਆ, ਤੁਸੀਂ ਇਹੋ ਜਿਹੀਆਂ ਗੱਲਾਂ ਕਰਕੇ ਪੰਜਾਬੀਆਂ ਨੂੰ ਡਰਾ ਨਹੀਂ ਸਕਦੇ, ਤੁਸੀਂ ਮੈਨੂੰ ਇਹ ਗੱਲਾਂ ਕਰਕੇ ਡਰਾ ਨਹੀਂ ਸਕਦੇ। ਮੈਂ ਪੰਜਾਬ ਦੇ ਲੋਕਾਂ ਨਾਲ ਕੰਧ ਬਣ ਕੇ ਖੜ੍ਹਾ, ਜੇ ਤੁਸੀਂ ਜਦ ਵੀ ਕੋਸ਼ਿਸ਼ ਕਰੋਗੇ ਸਰਦਾਰ ਬੇਅੰਤ ਸਿੰਘ ਦੇ ਟੱਬਰ ਨੂੰ ਆਪਣੇ 'ਤੇ ਲੋਕਾਂ ਦੇ ਵਿੱਚ ਦੀਵਾਰ ਪਾਉਂਗੇ, ਜਿੰਨਾ ਮਰਜ਼ੀ ਕਹਿ ਲਓ ਅਪੀਲਾਂ ਕਰ ਲਓ, ਲੋਕ ਅਮਨ ਸ਼ਾਂਤੀ ਦੇ ਨਾਲ ਆ, ਸ਼ਹੀਦਿਆਂ ਸਰਦਾਰ ਬੇਅੰਤ ਸਿੰਘ ਦੇ ਨਾਲ ਆ। ਵੱਧ ਤੋਂ ਵੱਧ ਮੇਰੀ ਜਾਨ ਲੈ ਲਓਗੇ, ਮੇਰੇ ਖੂਨ ਦੇ ਪਿਆਸੇ ਹੋ, ਲੈ ਲਓ ਮੇਰੀ ਜਾਨ, ਮੈਂ ਆ ਜਾਣਾ ਤੁਹਾਡੇ ਮੂਹਰੇ, ਦੱਸੋ ਕਿੱਥੇ ਹੋ। ਪਰ ਤੁਸੀਂ ਲੋਕਾਂ ਨੂੰ ਨਾ ਦਿਓ, ਇਹ ਨਾ ਕੋ ਵੀ ਲੋਕੋ ਵੋਟ ਨਾ ਪਾਓ, ਇਹ ਤੁਸੀਂ ਧਮਕੀ ਦਿੱਤੀ ਨਾ ਵੀ ਬਿੱਟੂ ਨੂੰ ਵੋਟ ਨਾ ਪਾਓ, ਅਸੀਂ ਅੱਤਵਾਦੀ ਹਾਂ, ਅਸੀਂ ISI ਵਾਲੇ ਹਾਂ, ਅਸੀਂ 2020 ਵਾਲੇ ਹਾਂ, ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਤੇ ਉਦੋਂ ਵੀ ਕਿਹਾ ਸੀ ਜਿਹੜਾ 5 ਵੋਟਾਂ ਪਹਿਲਾਂ ਅਕਾਲੀ ਬੀਜੇਪੀ ਨੂੰ ਵੋਟ ਪਾਉਣ ਦੀ ਅਪੀਲ, ਅਕਾਲੀ ਬੀਜੇਪੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਹੈ। ਮਾਈਕ ਉੱਪਰ ਗੱਲ ਕਿਸ ਤਰ੍ਹਾਂ ਦੇਖ ਲਓ, ਤੁਹਾਨੂੰ ਕੀ ਲੱਗਦਾ ਵਾ ਕਿ ਇਹਨਾਂ ਦੇ ਲਿੰਕ ਹੈਗੇ ਬੀਜੇਪੀ ਦੀ? ਮੈਨੂੰ ਪਤਾ ਵੀ ਕੀ ਆ ਕੀ ਨਹੀਂ, ਮੈਂ ਨਿੱਜੀ ਆਪਣੀ ਜੇ ਮੇਰੇ ਤੇ ਜਿਹੜੀ ਨਿੱਜੀ ਗੱਲ ਕੀਤੀ ਆ ਉਹਨੇ, ਪਰ ਮੈਂ ਇਹ ਗੱਲ ਕਹਿਣਾ ਵੀ ਉਦੋਂ ਵੀ ਸਰਦਾਰ ਬੇਅੰਤ ਸਿੰਘ ਜੀ ਨਾਲ ਲੁਧਿਆਣੇ ਦੇ ਲੋਕ ਖੜੇ ਸੀ ਬਚਾਉਣ ਲਈ, ਪੰਜਾਬ ਦੇ ਲੋਕ ਖੜੇ ਸੀ ਉਹਨਾਂ ਨੂੰ ਬਚਾਉਣ ਲਈ। ਜੇ
ਤੁਹਾਨੂੰ ਜਾਨ ਚਾਹੀਦੀ ਆ, ਮੇਰਾ ਖੂਨ ਚਾਹੀਦਾ, ਮੈਨੂੰ ਦੱਸ ਦਿਓ। ਪੰਜਾਬ ਦੀ ਸ਼ਾਂਤੀ ਖਾਤਰ, ਲੋਕਾਂ ਦੀ ਅਮਨ ਸ਼ਾਂਤੀ ਖਾਤਰ, ਲੋਕਾਂ ਦੇ ਬੱਚਿਆਂ ਖਾਤਰ ਮੈਂ ਆਪਣੀ ਜਾਨ ਦੇਣ ਨੂੰ ਤਿਆਰ ਹਾਂ। ਕਿਤੇ ਵੀ ਆ ਕੇ ਮੇਰੀ ਲੈ ਲਓ, ਪਰ ਆ ਲੋਕਾਂ ਨੂੰ ਨਾ ਡਰਾਓ ਵੀ ਬਿੱਟੂ ਨੂੰ ਵੋਟ ਨਾ ਪਾਓ। ਮੈਂ ਤੁਹਾਨੂੰ ਦੱਸਾਂ, ਜੇ ਲੋਕਾਂ ਨੂੰ ਡਰਾਓਗੇ ਤਾਂ ਬਹੁਤ ਲੋਕ ਜਿਹੜੇ ਆ ਉਹ ਅਮਨ ਸ਼ਾਂਤੀ ਪਸੰਦ ਲੋਕ ਨੇ ਤੇ ਸਾਰਾ ਪਰਿਵਾਰ ਵਾਰ ਦਾਂਗੇ, ਪਰ ਤੁਹਾਡੀ ਜਿਹੜੀ ਮਾੜੀ ਅੱਖ ਆ ਪੰਜਾਬ ਤੇ ਵੀ ਜੰਮੂ ਕਸ਼ਮੀਰ ਮਤਲਬ ਦੁਬਾਰਾ ਰਿਵਾਈਵ ਕਰੀਏ ਇਲੈਕਸ਼ਨਾਂ ਦੇ ਟਾਈਮ 'ਚ, ਰੈਫਰੈਂਡਮ 2020 ਵਾਲੇ ਸੁਣ ਲਓ, ISI ਵਾਲੇ ਸੁਣ ਲਓ, ਪਾਕਿਸਤਾਨ ਵਾਲੇ ਸੁਣ ਲਓ, ਹਲਵਾਰਾ ਸੁਣ ਲਏ, ਹਲਵਾਰੇ ਦੀ ਭੈਣ ਸੁਣ ਲਏ, ਰਾਜੋਆਣਾ ਸੁਣ ਲਏ। ਇਹ ਜੱਗ ਪਿੱਛੇ ਨਹੀਂ ਹੁੰਦਾ, ਇਹ ਪਰਿਵਾਰ ਸਰਦਾਰ ਬੇਅੰਤ ਸਿੰਘ ਦਾ ਖੂਨ ਆ, ਇਹ ਪਿੱਛੇ ਨਹੀਂ ਹੋਣਾ। ਤੁਸੀਂ ਸੁਰੱਖਿਆ ਗਾਂਧੀ ਮੰਗ ਕਰੋਗੇ ਫਿਰ? ਮੇਰੀ ਸੁਰੱਖਿਆ ਮੇਰੇ ਲੋਕ ਨੇ, ਜਿੰਨਾ ਚਿਰ ਮੇਰੇ ਨਾਲ ਲੁਧਿਆਣੇ ਦੇ ਲੋਕ ਮੇਰਾ ਕਬਜ਼ਾ, ਉਹਨਾਂ ਚਿਰ ਮੈਨੂੰ ਇਹ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਦੇ। ਲੋਕ ਹਿਸਾਬ ਲੈਣਗੇ, ਜੋ ਇਹਨਾਂ ਨੇ ਗੱਲ ਕੀਤੀ ਹੈ ਨਾ ਇਸ ਮੌਕੇ, ਉਹਦਾ ਹਿਸਾਬ ਲੋਕ ਲੈਣਗੇ। ਕੱਲ੍ਹ ਨੂੰ ਮੈਂ ਹੋਰ ਵੱਡੀ ਪ੍ਰੈਸ ਕਾਨਫਰੰਸ ਆ ਇਸ ਗੱਲ 'ਤੇ ਸਵੇਰੇ ਕਰੂੰਗਾ, ਚੰਗੀ ਤਰ੍ਹਾਂ ਮੈਂ ਹੋਰ ਪਤਾ ਕਰਾਂ ਵੀ ਕੌਣ ਕੌਣ ਨੇ ਕਿਹੜੀਆਂ ਕਿਹੜੀਆਂ ਏਜੰਸੀਆਂ। ਪਰ ਮੈਂ ਪੰਜਾਬ ਨੂੰ ਲੁਧਿਆਣੇ ਨੂੰ ਤੰਦੀ ਵਾਹ ਨਹੀਂ ਲੱਗਣ ਦਿੰਦਾ, ਇਹ ਮੈਂ ਇਹਨਾਂ ਨੂੰ ਵਾਰਨਿੰਗ ਦਿੰਦਾ। ਮੈਨੂੰ ਇਕੱਲੇ ਨੂੰ ਸੱਦ ਲੈਣਾ ਜਿੱਥੇ ਮਰਜ਼ੀ ਮੈਨੂੰ, ਪਰ ਕਿਸੇ ਲੋਕਾਂ ਬੰਬ ਬਲਾਸਟ ਕਰਕੇ, ਲੋਕਾਂ ਨੂੰ ਡਰਾ ਕੇ, ਧਮਕਾ ਕੇ ਇਹ ਕੰਮ ਨਾ ਕਰੋ। ਚੁਣਾਵ ਮਾਹੌਲ ਦੇ ਬੀਜੇਪੀ ਨਾਲ ਗੱਲ ਕਰਦਾ ਹੁਣੀ ਮੈਂ, ਤੁਸੀਂ ਇਹ ਗੱਲ ਦੱਸੀ ਹੈ, ਪਰ ਬਹੁਤ ਹੀ ਵੱਡੀ ਗੱਲ ਏ ਤੇ ਖੌਫਨਾਕ ਗੱਲ ਇਹਨਾਂ ਨੇ ਕੀਤੀ ਆ, ਜਿਹਦਾ ਹਿਸਾਬ ਸਰਕਾਰ ਵੀ ਲਏਗੀ ਤੇ ਜਿਹੜਾ ਮੈਂ ਇਸ ਗੱਲ ਦੀ ਗੱਲ ਸਾਰੇ ਏਜੰਸੀਆਂ ਨਾਲ ਦਿੱਲੀ ਤੱਕ ਵੀ ਕਰਾਂਗਾ। ਪਰ ਮੈਂ ਮੈਨੂੰ ਇਕੱਲੇ ਨੂੰ ਬੁਲਾ ਲਿਓ, ਜੇ ਮੇਰਾ ਖੂਨ ਡੋਲਣਾ ਹੈ, ਮੇਰੀ ਜਾਨ ਚਾਹੀਦੀ ਹੈ, ਮੈਨੂੰ ਇਕੱਲੇ ਨੂੰ ਬੁਲਾ ਲਿਓ, ਕਿਤੇ ਬੁਲਾ ਲਿਓ, ਪਰ ਪੰਜਾਬ ਦਾ ਤੰਤੀ ਵਾਹ ਨਹੀਂ ਮੈਂ ਲੱਗਦਾ।